हाँ जी, सत श्री अकाल सारिआं नूं। की हाल है, कैम है जी सेहतां? ते अज आपां गल्लां करदे हां जी मझ दा प्रॉफिट, वी मझ दा प्रॉफिट है जिहड़ा, वी मझ दा प्रॉफिट किन्ना आउंदा, ते वी जिहड़ी होर चीज़ आपां वी थोड़ा जिहा, मैं एक चीज़ दे नाल, मैं भरा वी आउंदे आ रहे हां, आपां हुंदियां उही चीज़ तुहानूं मैं समझाउण दी कोशिश करदा। तां जे वधिया लगी तां शेयर वध तों वध करिओ, कमेंट भी जरूर करके दस्सो वी बई गल सही है कि तुहाडी नहीं गल सही, जे वधिया लगी तां वी दस्सो। देखो बाकी गल्लां तां आपां देखो ब्रीडिंग ते तां करदे रहिंदे आ, ते अज खर्चिआं दी गल वी करदे आ, तां एंड तक तुसीं जुड़े रहो, एंड तक कट्टियां दा वी दस्सांगे वी किन्ना खर्चा कराउंदी है कट्टी, तां पालण दा उहदा फायदा हैगा कि आम बंदे नूं नहीं हैगा। ये चीज़ां सारियां तुहाडे दे नाल अज सांझियां हो जाणियां, तां तुसीं आटोमैटिकली जे कैलकुलेशन भी करोगे ते तुहानूं पता लग जाणा वी किहड़ी चीज़ दे विच प्रॉफिट है यार, किहड़ी दे विच नहीं। हुण उह प्रॉफिट दी आपां गल करदे आ, प्रॉफिट दी गल करदे आ जी। देखो जे बंदा आम पशुआं तों, आम पशुआं वाले दी मैं गल करदा, बिल्कुल जिहड़े मतलब आम पशु, तुहानूं इधर भी मैं दिखाउणा, तां नाले गल्लां बातां करते रहेंगे। हाँ, ये इधरले पासे बैठी हैं, इधरला ऊं भरांडा ठीक है, ठंका जी ये गल कर मूहरे पासे तो बाथरूम खड़ जाता इधरले पासे भी, हाँ बैठी हैं दोनों, ये बीर वाली है नगीनी वाली, तो बैठी आ टेढ़े लेवे वाली दी झोटी दी। तो हुण सुनो जी ध्यान दे नाल, भी देखो अपने जिहड़े बंदे आ, मैं कंगा भरावां नूं कहा बिच, मेरे वीर कोले आउंदे हुंदे बिच, बंदा कहिंदा भाई जी असीं तां यार पशुआं दे बारे सोचदे सी, मैसां मुसां बारे, तां हुण असीं बाहन, मैं नहीं कहिंदा जिहड़े बंदे ने बाहन लैणा ठेके ते उहने लैणी लैणा, हुण असीं भी लैणी है, सानूं कहिड़ा सर दा चार पाउणा, सारा कुछ करना। पर एक चीज़ तुहानूं कंपेयर करके दसदा भी जिहड़ा बाहन है, बाहन तुहानूं 40 रुपये, 30 तों 40 रुपये दिन दे छड्डूगा, जोड़ लो ठीक है, 365 दिनां दे जोड़ लो 30 तों 40 रुपये, 10 तों 15 हज़ार रुपया जिहड़ा बनना है, ये 12-15 हज़ार, 14 हज़ार रुपया एक किले का, साल का एक किले का, किले ने बाहन जो आप ठेके से लें, एक किला जमीन का 40 रुपये दिन दे दिंदा ठीक है। तो जे तुसीं 70 हज़ार रुपये ठेका, 72 हज़ार, तो जे तुसीं मझ जिहनूं व्यापारी कहिंदे खोला भी सिंग टुट्टे भज्जे पूछ वड्डी भी किला दुध होवे 12-13 लीटर, वह मझ 80 तों 85 हज़ार रुपये के लागे, 70 हज़ार तों 80-85 हज़ार की मझ मिल जाती है, तो वह मझ सूँ एक सूए के 45 हज़ार रुपया सूँ वह बचाऊगी सारा, 45 में 30 हज़ार जमा सूँ वटते बचाऊ, मैस एक सूए का 30 हज़ार रुपया एक साल का, सूई भी मझ सज्जर सूई भी मझ थोनू 30 तों 35 हज़ार रुपये एक साल का जमी प्रॉफिट देगी। तो दूजी गल जे मगर कट्टी है तो कट्टी भी जे आप बाली कोई तकड़ी भी नहीं पालते तो साल की 15-20 हज़ार रुपये की कट्टी बिक जाती है, वधिया ग्रोथ वाली तो 10-15 हज़ार की बिक जाती, 10 हज़ार ही पा लो, 50 हज़ार रुपया मझ दे दी खुशी नाल, एक कट्टरू हो गया नाल, तो एक मझ का मतलब जिहड़ा आपका दुध हो गया, तो मझ आई है अपनी 70 हज़ार तों लागे 85 हज़ार रुपये के, 70 हज़ार तों 85 हज़ार के अपनी मझ आई है ठीक है जी। किला ठेके से लेता आप जिमीदार अपने भैन भाई ने देना जिन्हें उन्हें देनी है, लैन वाले लेनी है, तो वह भीर आप ठेका देता, ठेके दे सिर्फ कल्ली अपनी आमदनी है, दिन के जेडे 20-30 रुपये बनते 40 रुपये मैं पाए है, भी वध तों वध जिहड़े बंदा आप मेहनत करता सीरी नहीं रखता ठेके से बाहन बाँदा ठीक है, उन्होंने दे एक साल दे भी भी 40 रुपये बचने हैं, जे ब्याज बूज भी तुम ना पावोंगे जिदे को नगद पैसे आ, 70-75 हज़ार ठेके से लै गए, तो मझ 70-75 हज़ार रुपये की लैके 30 तों 40 हज़ार रुपये एक साल का कमा सकते हैं, तो नाले जी मझ है वह जमीन तो अगले साल जे ठेका तुम देता सोनू दे देंगे, जे तुम नहीं ठेके देना अगले ने गां दे देनी है, जी मझ है थोड़े को जी प्रॉपर्टी है घर बन गई, वो मझ में तुम अगले साल भी जिन्हें की लेती है उदू 5 हज़ार घट सकती है, हो सकता महंगाई है हूँ तो घट देंगे नहीं, हूँ तो जे 70 की लेती अगले साल बेचोगे 90 की बिकनी है, यह गरंटी है ठीक है, वो थोड़ी प्रॉपर्टी है जी किले के पैसे वो भी थोड़े खड़े है ठेके वाले, मझ थोड़े घर खड़ी है, दूजे सूए सून फिर तैयार है, जिदू कहने का भाव तुम नवे बाहन से जाना उदू पहला तो मझ ने सूआ दे देना फिर उन्हें उही काम करना, जाने कि बाहन एक किला 40 रुपये दिता मझ दिन का सूँ, जे 10 लीटर 12 लीटर वाली भी लियावोंगे कटरू आम पालोंगे 2 लीटर पिया के पहला तो 10 लीटर भी दुध पावोंगे, 10 लीटर 60 रुपये तो घट मझ का दुध नहीं पैंता, 600 रुपये का दुध है तो 200 तों वध वह 10-12 लीटर वाली मझ खा नहीं सकती, फीड इंड खा नहीं सकती, 150 तों वध नहीं खाती, आप 200 रखो, 200 का फीड का हो गया 100 रुपये लटर पटरम खर्चा पा लो दूजा ठीक है, 300 हो गया, 300 रुपया मैं इसने सूँ बचाई जाना महीने का 9 हज़ार, 5 महीनों तक मैं इसने सूँ 7 हज़ार तों 9 हज़ार ही महीने का बचाई जाना, बचाऊ वध आप 5 महीने लाने, 5 महीने ला लो 8 हज़ार ही ला लो, 8 16 16 ते 8 24 24 8 32 32 ते 8 40, 40 हज़ार रुपया सूँ मझ ने वीरे देनी देना, जिहड़ा मगर कट्टरू पली जाता जे कट्टा हो गया 5-7 हज़ार का वो भी बिक जाना, जे कट्टी जाओ 10-12 हज़ार की बिक बिक जू, जे कमजोर भी रखने वाला बंदा अगला कहता यार आप माड़ी मोटी खुराक तो वध पा के अगला कहता तैयार कर लेंगे, जब रल जू तुरी फिर पशुआ चो, तो
ਇਹ ਮੇਰੇ ਕਈ ਐਸਟੀਮੇਟ ਕੱਢੇ ਹੋਏ ਆ ਵੀ ਜਿਹੜਾ ਪਸ਼ੂ ਹੈ ਪਸ਼ੂ ਦੀ ਜਿਹੜੀ ਕਮਾਈ ਹੈ ਪਸ਼ੂ ਦੀ ਦੇਖੋ ਹਾਂ ਨੁਕਸਾਨ ਤਾਂ ਦੇਖੋ ਫਸਲ 'ਚ ਵੀ ਹੋ ਸਕਦਾ ਮੀਂਹ ਕਣਕਾਂ ਤੋਂ ਨੁਕਸਾਨ ਪਸ਼ੂ ਦਾ ਵੀ ਹੋ ਸਕਦਾ ਉਹ ਤਾਂ ਰਹੇਗੀ ਕਰਮਾਂ ਦੀ ਗੱਲ ਜੇ ਆਪਾਂ ਕਹਿ ਦਈਏ ਵੀ ਇਹ ਤਾਂ ਸਾਹ ਵਾਲੀ ਚੀਜ਼ ਹੈ ਯਾਰ ਚੱਲ ਸਕਦੀ ਹੈ ਅਤੇ ਉਹ ਵੀ ਇੱਕ ਸਾਹ ਵਾਲੀ ਚੀਜ਼ ਜਿਹੜੀ ਬਨਸਪਤੀ ਆ ਉਹ ਵੀ ਸਾਹ ਵਾਲੀ ਜਿਹੜੀ ਹਰੀ ਹੁੰਦੀ ਹੈ ਤਾਂ ਉਹਦਾ ਵੀ ਕੋਈ ਪਤਾ ਨਹੀਂ ਮੀਂਹ ਵੱਧ ਪੈ ਗਿਆ ਘੱਟ ਪੈ ਗਿਆ ਉਹ ਵੀ ਕੀ ਹੋ ਜਾਣੀ ਹੈ ਗੜਬੜ ਹੈ ਨਾ ਤਾਂ ਵੀ ਮੇਰਾ ਮੰਨਣਾ ਇਹ ਸੀਗਾ ਵੀ ਜਿਹੜਾ ਡੈਰੀ ਧੰਦਾ ਇੱਕ ਪਾਵਰਫੁੱਲ ਹੈ ਠੀਕ ਹੈ ਵੀ ਜਿਹੜੀਆਂ ਆਮ ਧੰਦਿਆਂ ਦੇ ਨੂੰ ਇਹਦੇ ਵਿੱਚ ਥੋੜ੍ਹੇ ਬਹੁਤੇ ਬੰਦਾ ਪੈਸੇ ਵੱਧ ਬਚਾ ਸਕਦਾ ਅਤੇ ਜੇ ਰਹੀ ਮੈਸਾਂ ਦੀ ਗੱਲ ਮੈਸਾਂ ਦੇ ਫਾਰਮ ਦੇ ਵਿੱਚ ਤੁਹਾਨੂੰ ਇਹ ਬੈਨੀਫਿਟ ਜ਼ਰੂਰ ਪੈ ਸਕਦਾ ਜਿਹੜੇ ਬੰਦੇ 5-10 ਪਸ਼ੂ ਰੱਖਦੇ ਆ ਘਰੇ ਉਹਨਾਂ ਨੂੰ ਕੁਦਰਤੀ ਬਾਈ ਚਾਂਸ ਗਾਵਾਂ ਖਰਾਬ ਹੁੰਦੀਆਂ ਜਿਵੇਂ ਮੇਰੇ ਕੋਲ ਰਹੀ ਨਹੀਂ ਸੀ ਭੂਆ ਕੇ ਲੈ ਗਏ 12-13 ਲੀਟਰ ਦੁੱਧ ਸੀ ਉਹ ਦੁੱਧ ਪੀ ਜਾਂਦੇ ਜੇ ਨਵੇਂ ਦੁੱਧ ਰਹਿ ਗਏ ਉਹਨਾਂ ਕੋਲ ਠੀਕ ਹੈ ਅਤੇ ਨਹੀਂ ਚੱਲ ਉਹਦੇ ਕਰਮ ਹੈ ਗਾਵਾਂ ਦੇ ਜਿਵੇਂ ਹੁਣ ਹੈ ਦੂਜੀ ਗਾਂ ਮੇਰੇ ਕੋਲ 2-2.5 ਸਾਲ ਹੋ ਗਏ ਕਿਉਂਕਿ ਮੱਝਾਂ ਵਾਲਿਆਂ 'ਚ ਲੋਟ ਨਹੀਂ ਆਉਂਦੀ ਗਾਵਾਂ ਦੇ ਗਾਂ ਜਿਹੜੀ ਕਾਮਯਾਬ ਉਹ ਫਾਰਮ 'ਤੇ ਵੱਧ ਕਾਮਯਾਬ ਹੈ ਅਤੇ ਜਾਂ ਬੰਦਾ ਟੋਟਲੀ ਗਾਵਾਂ 'ਤੇ ਕੰਮ ਕਰਦਾ ਹੋਵੇ ਅਤੇ ਜਿਹੜੀ ਮੱਝ ਹੈ ਮੱਝ ਨੂੰ ਹੁਣ ਕੁਦਰਤੀ ਬਾਈ ਚਾਂਸ ਮੰਨ ਲਓ ਜਿਵੇਂ ਗਾਂ ਵਾਲਾ ਕੰਮ ਹੈ ਕੋਈ ਫਰਾਕ ਹੋ ਗਈ ਕੋਈ ਰਹਿੰਦੀ ਨਹੀਂ ਪਸ਼ੂ ਵੱਧ ਹੈ ਆਪਾਂ ਨੂੰ ਪਤਾ ਹੁੰਦਾ ਵੀ ਯਾਰ ਇਹ ਤਾਂ ਮੱਝ ਰਹੀ ਨਹੀਂ ਯਾਰ ਉਹਨੂੰ ਹੋਰ ਭਾਈ ਕਣਕ ਪਾਉਣ ਲੱਗ ਜਾਂਗੇ ਕਣਕ ਹੋਰ ਪਾਉਣ ਲੱਗ ਗਏ ਇਕੱਲੀ ਕਣਕ ਹੀ ਲੇਟੀ ਪਾ ਦਿਉ ਕਣਕ ਦਾ ਦਾਣਾ ਪਾ ਦਿਉ ਅਤੇ 3-4 ਮਹੀਨਿਆਂ 'ਚ ਉਹ ਮਗਰ ਮੱਸ ਵਰਗੀ ਮੱਝ ਬਣ ਜਾਣੀ ਜਿਹਨੂੰ ਆਪਾਂ ਕਹਿੰਦੇ ਨਾ ਗੈਂਡੇ ਵਰਗੀ ਮੱਝ ਹੋ ਗਈ ਤਕੜੀ ਤਾਂ ਮੰਡੀ 'ਤੇ ਜਾਣ ਸਾਰ ਤੈਨੂੰ ਜਦੋਂ ਪੁੱਛ ਲਿਆ ਵੀ ਮੱਝ ਗੱਬਣਾ ਉਹ ਤਾਂ ਤੇਰੇ ਗਾਹਕ 2 ਹੋਣਗੇ ਵੀ ਕਿੰਨੇ ਦੀ ਵੇਚਣੀ ਆ ਤਾਂ ਪਰ ਜੇ ਤੁਸੀਂ ਮੰਡੀ ਦੇ ਉੱਤੇ ਫੰਡਰ ਮੱਝ ਲੈ ਕੇ ਜਾਵੋਗੇ ਉਸ ਨੂੰ ਪੁੱਛਣਗੇ ਗੱਬਣ ਤਾਂ ਨਹੀਂ ਜੇ ਤੁਸੀਂ ਕਹਿੰਦਾ ਨਹੀਂ ਇਹ ਗੱਬਣ ਨਹੀਂ ਇਹ ਖਾਲੀ ਆ ਜੀ ਅਤੇ ਨਾ ਦੁੱਧ ਦਿੰਦੀ ਆ ਤਾਂ ਫਿਰ ਉਹ ਕੱਟੀ ਦੇ ਉੱਤੇ ਜੇ ਤੁਹਾਡੀ ਕੀਮਤ ਉਹ ਮੱਝ ਦੀ 1,00,000 ਰੁਪਇਆ ਹੋਈ ਸੱਜਰ ਮੱਝ ਦੀ ਤਾਂ ਤੁਹਾਡੀ ਉਹ ਬਿਨਾਂ ਬੱਚੇ ਤੋਂ ਬਿਨਾਂ ਗੱਬੜ ਤੋਂ ਮੰਡੀ 'ਤੇ 1,25,000 ਦੀ ਵਿਕੂ 20,000 ਰੁਪਇਆ ਵੱਧ ਬਟਾਊਗੀ ਜੇ ਸਹੀ ਮਹੀਨੇ ਦੇ ਵਿੱਚ ਬੰਦੇ ਨੇ ਵੇਚਣੀ ਆ ਹਾਂ ਉਹ ਉਹਨਾਂ ਵਾਸਤੇ ਹੁੰਦਾ ਜਿਵੇਂ ਅਗਲਾ ਕਹਿੰਦਾ 30-35 ਹਜ਼ਾਰ ਦੀ ਬਾਈ ਵੇਚਤੀ ਉਹ ਕਾਲੀ ਹੁੰਦੀ ਆ ਕੱਟਿਆਂ ਨੂੰ ਆਪਣੇ ਭਰਾ ਵਿੱਚ ਫੜਾ ਦਿੰਦੇ ਆ ਮੈਂ ਤਾਂ ਰਿਕਵੈਕਟ ਇਹੀ ਕਰ ਦਿੰਦਾ ਜੇ ਪਸ਼ੂ ਨਹੀਂ ਰਹਿੰਦਾ ਉਹਨੂੰ ਚੰਮ ਚੜਾ ਦਿਆ ਕਰੋ ਉਹਦੇ 2-3 ਕਿਲੋ ਕਮਾਂਟਲ ਕਣਕ ਨਹੀਂ ਖਾਂਦੀ 5-7 ਹਜ਼ਾਰ ਦੀ ਕਣਕ ਖਾਂਦੀ ਖਾਂਦੀ ਚੰਮ ਚੜ ਜਾਓ ਉਹਦੇ ਅਤੇ ਜਿੰਨੇ ਦੀ ਸੱਜਰ ਮੱਝ ਜੇ 75-80 ਦੀ ਆਉਂਦੀ ਹੈ ਤਾਂ ਉਹ ਤੋਕੜ ਮੱਝ 1,00,000 ਰੁਪਏ ਦੀ ਵਿਕੂਗੀ ਜਿਹੜੀ ਬਿਨਾਂ ਦੁੱਧ ਤੋਂ ਹੋਵੇ ਬਿਨਾਂ ਮਤਲਬ ਗੱਬਣ ਹੋਵੇ ਤਾਂ ਇਹ ਵੀ ਕਈ ਚੀਜ਼ਾਂ ਹੈਗੀਆਂ ਜਿਹੜੀਆਂ ਮੈਸਾਂ ਦੇ ਵਿੱਚ ਮਤਲਬ ਪ੍ਰੋਫਿਟ ਦੇਣ ਦੇ ਫੁੱਲ ਹੁੰਦੀ ਹੈ ਦੂਜੀ ਗੱਲ ਹਾਂ ਮਟੈਟਸ ਆ ਇਹਨਾਂ ਨੂੰ ਵੀ ਜਾਂਦੀ ਆ ਕੋਈ ਚੱਕਰ ਨਹੀਂ ਆਏ ਨਹੀਂ ਵੀ ਮਟੈਟਸ ਨਹੀਂ ਆਉਂਦੀ ਪਰ ਇਹਨਾਂ ਦੇ ਵਿੱਚ ਮਤਲਬ ਮੰਨ ਲਓ ਸਾਲ ਦੇ ਵਿੱਚ ਜਿਵੇਂ ਮੰਨ ਲਓ 10 ਮਹੀਸਾਂ 'ਚੋਂ 1 ਅੱਧੀ ਨੂੰ ਕੇਸ ਹੋ ਗਿਆ ਗਾਵਾਂ ਦੇ ਵਿੱਚ ਮੇਰੀ ਹਰ ਗਾਵਾਂ ਦੇ ਵਿੱਚ ਜਦੋਂ ਕੋਈ ਸੂੰਦੀ ਆ ਹਰ ਸੂਏ ਮਤਲਬ 5-10 ਹਜ਼ਾਰ ਦਾ ਮੈਡੀਸਨ ਇਕੱਲਾ ਵੱਧ ਹੀ ਲੱਗ ਜਾਂਦਾ ਹੋਊਗਾ ਤਾਂ ਇਕੱਲੇ ਟੀਕੇ ਮਤਲਬ 2-3 ਵਾਰੀ ਮਟੈਟਸ ਪੈਂਦੀ ਆ ਗਾਂ ਨੂੰ ਕਿਤੇ ਉਰਲੇ ਥਣ ਖੜ੍ਹ ਗਿਆ ਉਹ ਛੱਟ ਕੀਤਾ ਦੂਜੇ ਸਾਲ ਦੂਜਾ ਹੋ ਗਿਆ ਵੀ ਖੜ੍ਹਦਾ ਨਹੀਂ ਜਾਣੀ ਕਿ ਦੁੱਧ ਘੱਟ ਗਿਆ ਸੱਤਨਾ ਜਾਂ ਲੜਨਾ ਬੜਨਾ ਮੱਝ ਦੇ ਵਿੱਚ ਉਹ ਕੇਸ ਨਹੀਂ ਆਉਂਦੇ ਮੱਝਾਂ ਦੇ ਵਿੱਚ 1-2 ਦਾ ਕੇਸ ਆਉਂਦਾ ਵੀ ਮਤਲਬ ਮਟੈਟਸ ਆ ਗਈ ਜਾਂ ਕੋਈ ਰਹਿਣ ਦੀ ਸਮੱਸਿਆ ਆ ਗਈ ਤਾਂ ਜਿਹੜੀ ਮੱਝ ਦਾ ਨਾ ਰਹਿਣ ਦਾ ਕਾਰਨ ਹੈ ਉਹ ਵੀ ਆਪਣੇ 'ਚ ਕਾਰਨ ਹੁੰਦਾ ਵੀ ਜਿਵੇਂ ਵਾਰੀ ਵਾਰੀ ਜਦੋਂ ਪਸ਼ੂ ਦੀ ਗੌਰ ਨਾ ਹੀਟ ਨਹੀਂ ਚੈੱਕ ਕਰਨੀ ਜਾਂ ਵਾਰੀ ਵਾਰੀ ਹੀਟ ਕੱਢਦਾ ਆਪਾਂ ਦਵਾਈ ਨਹੀਂ ਟਾਈਮ 'ਤੇ ਦੇਣੀ ਜਾਂ ਪਸ਼ੂ ਨੂੰ ਮੈਂ ਇਸਨੂੰ ਆਪਾਂ ਜ਼ਿਆਦਾ ਨਰੋਆ ਕਰ ਲੈਣਾ ਠੀਕ ਆ ਮੱਝ ਜਦੋਂ ਜ਼ਿਆਦਾ ਨਰੋਈ ਹੋ ਗਈ ਉਦੋਂ ਰਹਿਣ 'ਚ ਦਿੱਕਤ ਦੇਊਗੀ ਗਾਂ ਜੇ ਮਾੜੀ ਜੀ ਲੱਸੀ ਹੋ ਗਈ ਹੱਡੀ ਦਿਸ ਗਈ ਗਾਂ 'ਚ ਉਹ ਵੀ ਦਿੱਕਤ ਹੈ ਮਤਲਬ ਜਿੰਨਾ ਕੁ ਟਾਈਮ ਮੈਨੂੰ 2017 ਤੋਂ ਨਾਲ ਗਾਵਾਂ ਰੱਖਦਾ ਹਰ ਵਾਰੀ ਜਿਹੜੀ ਮੇਰੇ ਕੋਲ ਗਾਂ ਗਈ ਉਹ 2-3 ਸਾਲਾਂ ਦੇ ਵਿੱਚ 1 ਵਾਰੀ ਸੁਣਦੀ ਹੈ ਤਾਂ ਜ਼ੋਰ ਲਾਈਦਾ ਸਾਰੇ ਜਿਹੜੇ ਵਧੀਆ ਡਾਕਟਰ ਹੁੰਦੇ ਆ ਸਾਰੇ ਵੀਰ ਤਾਂ ਸਾਰੇ ਭਰਾਵਾਂ ਤੋਂ ਹੀ ਟ੍ਰੀਟਮੈਂਟ ਕਰਵਾਈਦਾ ਟੀਕੇ ਭਰਾਈਦੇ ਆ ਪਰ ਨਹੀਂ ਰਹਿੰਦੀ ਨਹੀਂ ਤਾਂ ਜਦੋਂ ਜਮ੍ਹਾਂ ਅੱਕ ਜਾਈਦਾ ਤਾਂ ਉਦੋਂ ਐਂ ਹੁੰਦਾ ਵੀ ਜਦੋਂ ਆਉਣ ਦਾ ਜਿਹੜਾ ਟੀਕਾ ਹੈਗਾ ਚੈੱਪ ਹੈਗਾ ਉਹ ਚਾ ਲਾ ਦੇ ਜਿਹੜਾ ਹੈਗਾ ਉਹ ਲਾ ਦੇ ਤਾਂ ਉਦੋਂ ਬਾਅਦ ਗੱਬਣ ਹੋ ਜਾਂਦੀਆਂ ਠੀਕ ਹੈ ਤਾਂ ਇਹ ਚੱਕਰ ਪੈਂਦਾ ਤਾਂ ਗਾਵਾਂ ਦੇ ਵਿੱਚ ਵੀ ਅਤੇ ਮੱਝਾਂ ਦੇ ਵਿੱਚ ਵੀ ਅਤੇ ਜਿਹੜੀ ਗਾਂ ਨੂੰ ਆਪਾਂ ਕਹਿ ਦਿੰਦੇ ਹਾਂ ਵੀ ਮਿਕਸ ਗਾਂ ਹੋਵੇ ਨੁਕਸ ਘੱਟ ਪੈਂਦਾ ਉਹਨੇ ਦੁੱਧ ਹੀ 15 ਲੀਟਰ ਦੇਣਾ ਜੇ 15 ਲੀਟਰ ਦੁੱਧ ਦੇਣਾ ਵੱਧ ਤੋਂ ਵੱਧ 4.5 ਫੈਂਟ ਆ ਜੂ ਉਹਦਾ ਵੀ ਦੁੱਧ ਉਹੀ 35 ਰੁਪਈਆਂ ਤੋਂ ਵੱਧ ਨਹੀਂ ਪੈਣਾ ਜਿਹੜੀ ਮੱਝ ਦਾ ਦੁੱਧ ਆ ਮੱਝ ਦਾ ਦੁੱਧ ਡਬਲ ਹੈ ਠੀਕ ਹੈ ਮੱਝ ਦਾ ਦੁੱਧ ਆ ਜਿਹੜਾ ਫੈਟ ਵੀ ਤੁਹਾਨੂੰ ਵੱਧ ਦੇਣੀ ਅਗਲੇ ਨੇ ਪ੍ਰਾਈਵੇਟ ਅਗਲਾ ਕਹਿੰਦਾ ਯਾਰ ਬਾਈ ਪ੍ਰਾਈਵੇਟ ਦੁੱਧ ਵਾਲੇ ਅਗਲਾ ਕਹਿੰਦਾ ਬਾਈ ਜੀ ਸਾਨੂੰ ਹੋਰ ਦਿਓ ਵੱਧ ਦਿਓ ਦੁੱਧ ਅਸੀਂ ਲੈਣਾ ਫੈਟ ਦੱਸੋ ਹੁਣ ਸਾਡੇ ਵਾਲਾ ਦੁੱਧ ਹੁਣ ਸਾਰੀਆਂ ਡੈਰੀਆਂ ਵਾਲੇ ਆ ਜਿਹੜੇ ਕੋਲ ਜਾਂਦੇ ਅਗਲਾ ਕਹਿੰਦਾ ਯਾਰ 10-20 ਪੈਸੇ ਵੱਧ ਲੈਣੀ ਯਾਰ ਮੈਂ ਪ੍ਰਾਈਵੇਟ 'ਚ ਕਹਾਉਣਾ ਮੈਂ ਤਾਂ 20 ਪੈਸੇ ਵੱਧ ਲੈਣੀ ਮੈਂ 30 ਪੈਸੇ ਹੁਣ ਮੇਰਾ ਦੁੱਧ 30 ਪੈਸੇ ਵੱਧ ਚੱਲਦਾ ਸਾਰਿਆਂ ਨੂੰ ਦੁੱਧ ਇਕੱਠਾ ਮੰਨ ਲਓ ਕੁਛ ਹੋਰ ਮੰਨ ਲਓ ਵੀ 30 ਪੈਸੇ ਵੱਧ ਜਿਹੜਾ ਦੁੱਧ ਚੱਲਦਾ ਆਮ ਜਿਵੇਂ 7-70 ਰੁਪਏ ਆ ਅਤੇ ਹੁਣ 8 ਰੁਪਏ ਫੈਂਟ ਹੈ ਅਤੇ ਲਗਭਗ ਹੁਣ ਤੋਕੜਾਂ ਦੀ 8.5-8.5 ਫੈਂਟ ਆ ਜਾਂਦੇ ਤੁਸੀਂ ਆਪ ਹੀ ਐਸਟੀਮੇਟ ਲਾ ਲਓ ਜੋੜ ਕੇ ਵੀ ਕਿੰਨੇ ਨੂੰ ਪੈ ਜਾਂਦਾ ਹੈ ਨਾ ਤਾਂ ਦੁੱਧ ਅਤੇ ਸੱਜਣਾ ਦਾ 52-55 ਰੁਪਈਆਂ ਦੇ ਵਿੱਚ ਰਹਿੰਦਾ ਤਾਂ ਤੋਕੜਾਂ ਦਾ ਉਹੀ ਜਿਵੇਂ ਰੇਟ ਹੈ ਤਾਂ 70-75 ਦੇ ਵਿੱਚ ਵੜ ਜਾਂਦਾ ਜੀ 70 ਤੋਂ ਨਹੀਂ ਕਿਤੇ ਘਟਿਆ 60 ਤੋਂ ਜਮੀ ਨਹੀਂ ਘਟਿਆ ਕਦੇ ਕਦੇ 60 ਵੀ ਆ ਜਾਂਦੀ ਹੈ ਫੈਂਟ ਤਾਂ ਹੁਣ ਉਹ ਗਾਂ ਦਾ ਸਾਰਾ ਜਿਹੜਾ ਦੁੱਧ ਆ ਉਹ ਬੱਚਿਆਂ ਨੂੰ ਪਿਆਈਦਾ ਅਤੇ ਇਹ ਗਾਂ ਛੱਡ ਦਿੱਤੀ ਹੁਣ ਛੱਡ ਕੇ ਇਹ ਗਾਂ ਦਾ ਵੀ ਮੈਂ ਤੁਹਾਨੂੰ ਦੱਸਦਾ ਗੱਲਾਂ ਚੱਲਦੀਆਂ ਜਾ ਜਾਂਦਾ ਇਹਨੂੰ ਹੁਣ ਜਮ੍ਹਾਂ ਡਰਾਈ ਕਰਦਾ ਇਹ ਸਰੀਰ ਹੀ ਨਹੀਂ ਭਰਦੀ ਆਪਦੀ ਜੇ ਖੁਰਾਕ ਹੁਣ ਪਾਈ ਜਾਂਦੇ ਸੀ ਤਾਂ ਇਹ ਦੁੱਧ ਵੀ ਪੂਰਾ ਵਧਾ ਆਉਂਦੀ ਸੀ ਅਤੇ ਸਰੀਰ ਉਹੋ ਜਿਹੀ ਰਹਿੰਦਾ ਸੀ ਤਾਂ ਹੁਣ ਇਹਨੂੰ ਡਰਾਈ ਕਰਤਾ ਡਰਾਈ ਕਰਕੇ ਤਾਂ ਹੁਣ ਇਹਨੂੰ 2 ਮਹੀਨੇ ਨੂੰ
ਤਾਂ ਟੀਕਿਆਂ ਦਾ ਨਾਂ ਨਹੀਂ ਮੇਰੇ ਯਾਦ, ਠੀਕ ਹੈ, ਮੇਰੇ ਮਿੱਤਰ ਆ ਕਈ ਫਾਰਮ ਵਾਲੇ, ਉਹ ਮੈਨੂੰ ਸਾਰੀ ਚੀਜ਼ ਦੱਸਦੇ, ਉਹਨਾਂ ਤੋਂ ਆਪਾਂ ਪੁੱਛਾਂਗੇ, ਉਹ ਕਹਿੰਦਾ ਜਦੋਂ ਗਾਂ ਡਰਾਈ ਕਰ ਲਈ, ਉਹਨਾਂ ਨੇ ਡਰਾਈ ਕਰਾਈ ਹੈ, ਉਹ ਕਹਿੰਦੇ ਡਰਾਈ ਕਰਾ ਕੇ ਨਵਾਂ ਸੂਹ ਹੀ ਪੈ ਜਾਂਦਾ ਇਹਦਾ, ਜਦੋਂ ਡਰਾਈ ਕਰਾ ਕੇ 2 ਮਹੀਨੇ ਡਰਾਈ ਨੂੰ ਹੋ ਗਏ ਆਪਾਂ ਉਦੋਂ ਦੁੱਧ ਵਾਲੇ ਟੀਕੇ ਲਾਵਾਂਗੇ, ਦੁੱਧ ਹੀ ਨੇ ਜਿਵੇਂ ਸੱਜਰ ਨੇ ਇੰਨੇ 26 ਤੋਂ 30 ਦੇ ਵਿਚਾਲੇ ਦਿੰਦੀ ਹੈ, ਜ਼ਿਆਦਾ 26 ਲੀਟਰ ਦੀ ਟਿਕ ਜਾਂਦੀ ਹੈ, ਤਾਂ ਇਹ ਆਈ ਤੀ 20 ਤੋਂ 22 ਲੀਟਰ ਦੇ, ਉਹ 5-6 ਲੀਟਰ ਹੀ ਦੁੱਧ ਘੱਟ ਦਿੰਦੀਆਂ, ਪਰ ਦੇਊ ਉਨੀ ਫੈਂਟ ਵੀ ਉਨੀ, ਅਤੇ ਪਰ ਨਾਲ ਦੀ ਨਾਲ ਜਦੋਂ ਇਹ ਦੁੱਧ ਦੇ ਕੇ ਦੇਣ ਲੱਗ ਗਈ ਸੂਣ ਵਾਲਾ ਕੰਮ ਹੋ ਜੂ, ਜਦੋਂ ਇਹ ਦੁੱਧ ਚੋਣ ਲੱਗ ਗਏ ਉਹਦੀ ਖੁਰਾਕ ਵਧਾਉਣੀ ਹੈ ਜਿਵੇਂ ਸੱਜਰ ਸੂਏ ਪਸ਼ੂ ਦੀ ਹੈ, ਅਤੇ ਜਦੋਂ ਪੂਰੇ ਦੁੱਧ 'ਤੇ ਆ ਗਈ ਉਦੋਂ ਬਾਅਦ ਜਿਹੜੀ ਹੀਟ ਆ ਗਈ ਨਾਲ ਦੀ ਨਾਲ 079 ਦੀ ਕਿੱਟ ਲਾ ਕੇ, ਅਤੇ ਜਾਂ ਹੀਟ ਆ ਗਈ ਤਾਂ ਆਪਾਂ ਨਾਲ ਦੀ ਨਾਲ ਆਪਾਂ ਉਹ ਕਰ ਦੇਣਾ, ਤਾਂ ਵੀ ਜਿਹੜਾ ਮਤਲਬ ਇਹਨੂੰ ਗੱਬਣ ਕਰਵਾ ਦੇਣਾ ਆਪਾਂ, ਠੀਕ ਆ, ਉਦੋਂ ਬਾਅਦ ਨਾਲੇ ਗੱਬਣ ਉਹ ਕਹਿੰਦੇ ਨਾਲ ਦੀ ਨਾਲ ਰਹੂਗੀ, ਨਾਲੇ ਦੁੱਧ ਆਊਗਾ ਸਾਲ ਦਾ, ਨਾਲੇ ਗੱਬਣ ਨਾਲ ਦੀ ਨਾਲ ਰਹੂਗੀ, ਅਤੇ ਟੈਨਸ਼ਨ ਦੀ ਲੋੜ ਨਹੀਂ, ਤਾਂ ਉਹਨੂੰ ਡਰਦੀ ਦੀਆਂ ਮੈਂ 2 ਹੀਟਾਂ ਬਾਈ ਨਘਾਤਾ, ਡਰਦਾ ਸੀਗਾ, ਅਤੇ ਮੈਂ ਕਿਹਾ ਯਾਰ ਵੀ ਉਹ ਤੁਹਾਨੂੰ ਪਤਾ ਹੀ ਆ ਬਿਮਾਰੀ ਤੋਂ ਬੜਾ ਡਰ ਲੱਗਦਾ ਸੀ ਵੀਰ, ਤਾਂ ਹਰ ਵਕਤ ਰੋਜ਼ ਸੁੱਖਾਂ ਇਹੀ ਕਰਦੇ ਸੀਗੇ ਵੀ ਸਰਬੱਤ ਦਾ ਭਲਾ ਹੋਵੇ, ਪਰਮਾਤਮਾ ਸਾਰਿਆਂ ਦੇ ਜਾਨਵਰਾਂ 'ਤੇ ਤੰਦਰੁਸਤੀ ਰੱਖੀ, ਠੀਕ ਹੈ ਜੀ, ਸਾਰਿਆਂ ਨੂੰ, ਅਤੇ ਸਿਰ 'ਤੇ ਮਿਹਰ ਪ੍ਰਿਆਤ ਰੱਖਿਓ, ਤਾਂ ਇਸ ਤਰ੍ਹਾਂ ਦੁਆਵਾਂ ਕਰਦੇ ਸੀਗੇ ਜੀ ਹਰ ਵਕਤ ਜਿਹੜੇ ਬੁਰਾ ਸਮਾਂ ਆਇਆ ਸੀਗਾ, ਅਤੇ ਕਹਿਣ ਦਾ ਭਾਵ ਕੀ ਹੈ, ਇਹ ਤੁਹਾਨੂੰ ਮੈਂ ਕਈ ਚੀਜ਼ਾਂ ਜਿਹੜੀਆਂ ਸੀਗੀਆਂ ਜਿਵੇਂ ਕੰਮ ਦੀਆਂ ਦੱਸੀਆਂ ਵੀ ਮੱਝ ਆ ਜਿਹੜੀ ਤੁਹਾਨੂੰ ਆਹ ਪੈਸੇ ਛੱਡ ਜਾਂਦੀ, ਆਹ ਹੁੰਦੀ ਹੈ ਜਿਹੜੀਆਂ ਕੱਟੀਆਂ ਆ ਗਈਆਂ, ਕੱਟੀਆਂ ਨੂੰ ਜਿੰਨਾ ਕੁ ਤੁਸੀਂ ਖਵਾਉਣਾ, ਜਿਹੜੇ 99,000 ਰੁਪਈਆ ਕੱਟੀ ਖਾਂਦੀ ਹੈ ਜੀ, ਕੱਟੀ ਨੇ 3 ਸਾਲਾਂ ਤੱਕ ਜਾਂਦੀ ਜਾਂਦੀ ਕੱਟੀ, ਬਿਨਾਂ ਕੱਖਾਂ ਤੋਂ, ਬਿਨਾਂ ਬੰਦੇ ਦੀ ਮਿਹਨਤ ਤੋਂ, ਪੂਰਾ ਸਹੀ ਉਹਨੇ 99,000 ਰੁਪਈਆ ਖਾਣਾ, ਅਤੇ 99,000 ਰੁਪਈਆ ਖਾ ਕੇ ਕੱਟੀ ਤੁਹਾਡੇ ਘਰ ਸੂਣੀ ਆ, ਤੁਹਾਡੀ ਮਿਹਨਤ ਨਹੀਂ ਪਾਈ, ਕੱਖਾਂ ਦੇ ਨਹੀਂ ਪਾਈ, ਕੁਛ ਨਹੀਂ ਪਾਈ, ਪਰ ਜੇ ਹੁਣ ਆਪਾਂ ਕਰੀਏ ਵੀ ਕੱਟੀ ਦੇ 99,000 ਦਾ ਕੀ ਫਾਇਦਾ, ਆਪਾਂ ਕੱਟੀ ਦੇ 99,000 ਕਿਉਂ ਲਾਉਣਾ, 3 ਸਾਲਾਂ 'ਚ 99 ਦੀ ਮੱਝ ਆ ਜੂ, ਉਹ ਮੱਝ 'ਤੇ ਤਾਂ ਤੁਸੀਂ ਇਕੱਠੇ ਪੈਸੇ ਲਾਵੋਗੇ, ਜਿਹੜੀ ਕੱਟੀ ਹੈ ਕੱਟੀ ਜਦੋਂ ਮਾਂ ਸੂਪੀ ਉਹਦੀ, ਕੱਟੀ ਸੂਣ 'ਤੇ 1,000 3 ਬੱਚੇ ਬਾਹਲੇ ਵਧੀਆ ਪਾਲਦੀ ਆ, ਮੱਝ ਨਾਲੇ 100-200 ਰੁਪਈਆ ਛੱਡੂ, ਕਿਉਂਕਿ ਸਾਡੀਆਂ ਵੱਧ ਦੁੱਧ ਵਾਲੀਆਂ ਤਾਂ ਛੱਡਦੀਆਂ, ਅਤੇ ਜੇ ਤੁਸੀਂ ਬਰੀਡਿੰਗ ਵੀ ਕਰਨੀ ਆ, ਪਹਿਲਾਂ ਬੱਚਾ ਆ ਗਿਆ ਕੱਟੀ ਆ ਗਈ, ਕੱਟੀ ਨੂੰ ਤੁਸੀਂ ਖਵਾਈ ਜਾਂਦੇ ਆ, ਠੀਕ ਹੈ, 2 ਕਿਲੋ ਤੱਕ ਇੰਡ ਤੱਕ ਵੀ ਜੇ ਪਾਲੀ ਜਾਂਦਾ, 2 ਕਿਲੋ ਵਾਲੀ ਕੱਟੀ ਵੀ 3.5 ਸਾਲ ਦੀ ਸੂਪ ਆਉਂਦੀ ਹੈ, ਜੇ 2 ਕਿਲੋ ਵੀ ਫੀਡ ਖਾਈ ਜਾਂਦੀ ਹੈ, 2.5 ਕਿਲੋ ਖਾਈ ਜਾਂਦੀ ਆ, ਜ਼ਿਆਦਾ ਉਮਰ ਦੇ ਹਿਸਾਬ ਨਾਲ ਸਾਲ ਤੋਂ ਬਾਅਦ 2.5 ਕਿਲੋ ਪਾਈ ਚਲੋ ਰੂਟੀਨ 'ਚ ਦੇਣ ਦੀ, 2 ਸਾਲਾਂ ਤੋਂ ਬਾਅਦ 3 ਕਿਲੋ ਕਰ ਦਿਉ, ਤਾਂ ਉਹ ਖਰਚਾ ਪਾ ਕੇ ਹੋਰ ਵੀ 5-7 ਹਜ਼ਾਰ ਘੱਟ ਜੂਗਾ, 90,000 ਰੁਪਏ ਦੀ ਸਾਰੀ ਫੀਡ ਫੂਡ ਖਾਊਗੀ, ਤਾਂ ਪਰ ਊਂ ਤੁਹਾਨੂੰ ਜਿਹੜਾ 100-200 ਵੱਟੋਗੇ ਉਹਦਾ ਤੁਹਾਨੂੰ ਪਤਾ ਨਹੀਂ ਲੱਗਣਾ, ਵੀ ਜੇ ਕੱਟਰੂ ਨੂੰ ਦੁੱਧ ਪਾਣੀ ਨਾ ਖੁਰਾਕ ਪਾਵੋਗੇ ਉਹਦਾ ਤੁਸੀਂ 100-150 ਰੁਪਇਆ ਬਚਾਵੋਗੇ, ਤਾਂ ਜਵਾਕ ਜਲਦੀ ਖਾ ਜਾਂਦੇ ਘਰੇ ਪਤਾ ਨਹੀਂ ਲੱਗਣਾ, ਪਰ ਜਿਹੜੀ ਕੱਟੀ ਆ ਤੁਸੀਂ ਔਖੇ ਸੌਖੇ ਹੋ ਕੇ ਜਦੋਂ ਪਾਲੋਗੇ ਤਾਂ ਤੁਹਾਡੀ 3 ਸਾਲਾਂ ਬਾਅਦ ਉਹ ਕੱਟੀ ਵੇਚੋਗੇ, ਨਾਲੇ ਮਗਰ 2 ਬੱਚੇ ਪਾਲੀ ਜਾਂਦੇ ਆ, ਮੱਝ ਜਦੋਂ 3ਜੇ ਸਾਲ ਵੇਚੋਗੇ ਉਹ ਜਿਹੜਾ 1,00,000 ਰੁਪਇਆ ਜੇ ਜ਼ਿਆਦਾ ਚੰਗੀ ਨਿਕਲ ਗਈ ਕੁਦਰਤ ਕੰਨੂ, ਤਾਂ ਬੱਲੇ ਬੱਲੇ ਤੁਹਾਡੀ ਸੱਟੇ ਵਾਲਾ ਕੰਮ ਹੈ, ਤਾਂ 1.5 ਲੱਖ ਦੀ ਵੀ 2 ਦੀ ਵੀ ਵਿਕ ਸਕਦੀ ਹੈ ਜੇ ਚੰਗੀ ਬਰੀਡ ਦੀ ਹੈ, ਅਤੇ ਜੇ ਨੋਰਮਲ ਮੱਝਾਂ ਵੀ 12-13 ਲੀਟਰ ਦੀ ਪਾਲਦੇ ਆ, ਚੰਗਾ ਸੀਮਨ ਲੱਗਿਆ ਵਾ, ਉਹਦੇ 'ਚ ਵੀ ਆਸ ਹੁੰਦੀ ਹੈ ਵੀ 2-3 ਲੀਟਰ ਦੁੱਧ ਵੀ ਵਧੂ, ਤਾਂ ਬਾਕੀ ਕੱਦ ਅਤੇ ਰੇਟ ਦਾ ਜ਼ਰੂਰ ਫਰਕ ਪੈਂਦਾ, ਰੇਟ ਤਾਂ ਮੈਂ ਆਪ ਹੀ ਦੇਖ ਲਿਆ, ਜਿਹੜੀਆਂ ਮਾਵਾਂ 70-75 ਹਜ਼ਾਰ ਵਾਲੀਆਂ ਉਹਨਾਂ 'ਚੋਂ 1.25 ਲੱਖ ਦੀਆਂ ਕੱਟੀਆਂ ਵੇਖਦੀਆਂ ਦੇਖੀਆਂ, ਪਹਿਲੇ ਨਾ ਸੂਏ 3-3.5 ਸਾਲ ਦੀਆਂ ਸੂਕੇ, 1.25 ਲੱਖ 25, 1 ਲੱਖ 30-35 ਇੱਦਾਂ, ਤਾਂ ਜਿਹੜੀ ਉਹ ਤੁਸੀਂ ਵੇਚੋਗੇ ਉਹ 100-100 ਰੁਪਏ ਉਹਦਾ ਇਕੱਠਾ ਹੋਣਾ ਨਹੀਂ, ਪਰ ਉਹ ਬਹਾਨੇ ਦੇ ਨਾਲ 3 ਸਾਲਾਂ ਵੱਧੋ ਜੇ 4-5 ਕੱਟਰੂ ਵੀ ਔਖੇ ਸੌਖੇ ਪਾਲੀ ਜਾਂਦੇ ਆ, ਉਹ ਜਿਹੜਾ 100-100 ਰੁਪਈਆ ਖਵਾਵੋਗੇ ਕੱਟਰੂ ਨੂੰ, ਤਾਂ ਉਹ ਮੱਛਾਂ ਨੇ ਖਵਾਈ ਜਾਣਾ ਅਤੇ ਤੁਹਾਨੂੰ ਪਤਾ ਨਹੀਂ ਲੱਗਣਾ, ਪਰ 3 ਸਾਲਾਂ ਵੱਧੋ ਜਦੋਂ ਇਕੱਠੇ 3-4 ਜਾਨਵਰ ਜੇ ਵੇਚੋਗੇ ਵੀ 1,00,000 ਰੁਪਏ ਦੀ ਐਵਰੇਜ 'ਚ ਵੀ ਵੇਚੋਗੇ, ਤਾਂ 90-90 ਦੀ ਵੀ ਜੇ ਵੇਚੋਗੇ, ਜਿੰਨੀ ਕੁ ਖੁਰਾਕ ਖਾਣਗੇ ਬਿਨਾਂ ਕੱਖਾਂ ਕੁੱਕਾਂ ਤੋਂ, ਉਨੇ ਉਨੇ ਪੈਸੇ ਤੁਹਾਨੂੰ ਦੇ ਜਾਣਗੇ, ਦੇਖੋ 100-100 ਰੁਪਈਆ ਤੁਸੀਂ ਬੈਂਕ 'ਚ ਵੀ ਨਹੀਂ ਤਰ ਸਕਦੇ, ਇਹ 100-100 ਰੁਪਈਆ ਖਵਾ ਕੇ ਬੈਂਕ ਤੁਹਾਡੇ ਘਰੇ ਹੈ, ਇਹਨੂੰ 100-150 ਰੁਪਈਏ ਖਵਾ ਖਵਾ ਕੇ 3 ਸਾਲ ਦੀ ਤੋਂ ਵੇਚਾਂਗੇ 90,000-1,00,000 ਰੁਪਈਆ 1,25,000 ਐਂ ਉਹਨੇ ਵੇਕੀ ਜਾਣਾ, ਕਹਿਣ ਦਾ ਭਾਵ ਉਹ 3-4 ਸਾਲਾਂ ਬਾਅਦ ਤੁਹਾਡੇ ਕੋਲ ਇਕੱਠੇ ਪੈਸੇ ਹੋ ਜਾਣਗੇ, ਬਰੀਡਿੰਗ ਦਾ ਇਹ ਫਾਇਦਾ, ਪਰ ਜਿਹੜੇ ਬੱਚੇ ਪਾਲਣੇ ਆ, ਬੱਚੇ ਹੈ ਤਾਂ ਪੈਂਦੇ ਤਾਂ ਮਹਿੰਗੇ ਹੀ ਆ, ਸਾਰਿਆਂ ਨੂੰ ਗੱਲ ਕਰ, ਹੁਣ ਆਪਾਂ ਨੂੰ ਪਤਾ ਹੁੰਦਾ ਵੀ ਇਹਨਾਂ ਦੀਆਂ ਮਾਵਾਂ ਨੇ ਖਵਾਈ ਜਾਣਾ, ਅਤੇ ਉਹ ਕਰੀ ਚੱਲੋ, ਠੀਕ ਆ ਜੀ, ਵੀ ਆਪਾਂ ਪਾਲੀ ਚੱਲੋ, ਪਾਲ ਕੇ ਇਕੱਠੇ ਕੱਢ ਸਕਦੇ ਹਾਂ, ਹੁਣ ਮੈਂ ਵੀ ਹਰ ਸਾਲ ਮੰਨ ਲਓ 6-7 ਮਤਲਬ ਝੋਟੀਆਂ ਹਰ ਸਾਲ ਹੁਣ ਕੱਢ ਸਕਦੇ, ਪਰ ਮੇਰਾ ਟਾਰਗੇਟ 6-7 ਤਾਂ ਨਹੀਂ, ਜੇ ਮੈਂ ਇੱਥੇ ਛੋਟੇ ਬੱਚੇ ਆਏ ਤਾਂ ਮੈਂ ਸਾਰਿਆਂ ਨੂੰ ਕਹਤਾ ਵੀ ਜਿਹਨੇ ਬੁੱਕ ਕਰਨਾ ਕਰ ਸਕਦੇ ਆ, ਜਿਹੜੇ ਵੀ ਬੱਚੇ ਆ ਗਏ, ਕਿਉਂਕਿ ਮਗਰ ਬੰਨਣ ਨੂੰ ਮੇਰੇ ਕੋਲ ਥਾਂ ਹੀ ਨਹੀਂ, ਹੁਣ ਵੱਡੀਆਂ ਕੱਟੀਆਂ ਦਾ ਕੰਮ ਕੈਂਸਲ ਹੀ ਕੀਤਾ ਵੀ ਜਦ ਕੋਈ 1.5-2 ਸਾਲ ਦੀ ਹੋਈ, ਕੋਈ 1.25 ਸਾਲ ਦੀ, ਕੋਈ ਸਾਲ ਦੀ ਹੋ ਗਈ, ਇਹ ਹੁਣ ਗਾਹਾਂ ਨੂੰ ਇਹ ਵੀ ਰਲਣਗੀਆਂ, ਜਿਵੇਂ ਗਾਹਾਂ ਨੂੰ 5 ਝੋਟੀਆਂ ਰਲ ਜਾਣਗੀਆਂ, 4-5 ਅਗਲੇ ਸਾਲ ਰਲ ਜਾਣਗੀਆਂ, ਹੁਣ ਮੇਰਾ ਇਰਾਦਾ ਹੈਗਾ ਵੀ 30-35 ਪਸ਼ੂ ਬਸ ਬੱਚਿਆਂ 'ਤੇ ਲਾਉਣੇ ਆ, ਮੈਂ ਦੁੱਧ 'ਤੇ ਕਹਿ ਲਓ ਤੁਸੀਂ, ਮੈਂ ਬੱਚਿਆਂ 'ਤੇ ਕਹਿਣਾ ਵੀ ਮੈਂ ਤਾਂ 30-35 ਬੱਚੇ ਲੈਣੇ ਆ, ਕੱਟੇ ਆ ਆਪਾਂ ਦੀ ਕੱਟੀਆਂ, ਬਰੀਡ ਵਾਲੀ ਚੰਗੀ ਆ, ਮਾਵਾਂ ਵੱਧ ਦੁੱਧ ਵਾਲੀਆਂ, ਕੱਟੇ ਵੀ ਵਧੀਆ ਵਿਕਦੇ ਆ ਅਤੇ ਕੱਟੀਆਂ ਵੀ, ਅਤੇ ਦੂਜੀ ਵੇਚਣ ਦੀ ਵੀ ਛੱਡੋ, ਆਪਾਂ ਆਮ ਆਟੀਮੇਟ ਹੀ ਲਾਉਣੇ ਆ, ਵੀ ਮੇਰਾ ਤਾਂ ਟਾਰਗੇਟ ਬੱਚੇ ਪਾਲਣ ਦਾ ਵੀ ਹਰ ਵਾਰੀ ਜਿਹੜੇ 25-30 ਬੱਚੇ ਮੇਰੇ ਫਾਰਮ 'ਤੇ ਪੈਦਾ ਹੋਣ ਹਰ ਸਾਲ, ਅਤੇ ਹਰ ਸਾਲ ਹੀ 25-30 ਜਵਾਨ ਹੋ ਕੇ 3 ਸਾਲਾਂ ਦਾ ਕੱਟਾ ਪਾਉਂਦੀ ਕੱਟੀ ਉਹ ਵਿਕੀ ਜਾਣ, ਸਿਰਫ ਮੈਂ ਤਾਂ ਆਉਣ ਲਈ ਬਰੀਡ ਕਰਨੀ ਪਾਸੇ ਜਾ ਰਿਹਾ, ਵੀ ਮੈਂ ਜਿਹੜਾ ਮੇਰਾ ਮੰਜ਼ਿਲ ਹੈ ਮੇਰੀ ਦੁੱਧ ਵਾਲੀ ਮੰਜ਼ਿਲ ਨਹੀਂ, ਮੇਰੀ ਮੰਜ਼ਿਲ ਕੋਈ ਹੋਰ ਹੈ, ਤਾਂ ਅੱਡੋ ਅੱਡ ਇਹ ਮਤਾ ਹੁੰਦਾ ਹੈ ਨਾ, ਤਾਂ
ਤਾਂ ਜਿੰਨਾ ਵੱਧ ਸ਼ੇਅਰ ਕਰਦੇ ਉਨਾ ਕੀ ਦਿਲ ਦੀਆਂ ਗੱਲਾਂ ਕਰਨ ਨੂੰ ਵੱਧ ਜੀ ਕਰਦਾ। ਤਾਂ ਧੰਨਵਾਦ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵਧੀਆ ਲੱਗੀ ਸ਼ੇਅਰ ਵਧੀਆ ਕਰਦਾ ਕਰੋ ਦੱਬ ਕੇ, ਅਤੇ ਜੇ ਨਹੀਂ ਵਧੀਆ ਲੱਗੀ ਉਹ ਤੁਹਾਡੀ ਮਰਜ਼ੀ ਆ ਵੀਰ, ਉਹ ਤੁਹਾਡੇ ਹੱਥ 'ਚ ਸਾਰਾ ਕੁਛ ਹੈ। ਤਾਂ